ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਜਨੀ ਹੈ। ਅੱਜ ਸਾਡੇ ਨਾਲ ਸਾਡੇ ਪੇਸ਼ੈਂਟ ਹੈ ਮਿਸਟਰ ਅਜੀਤ ਸਿੰਘ, ਜਿਨ੍ਹਾਂ ਨੇ ਸਾਡੇ ਤੋਂ 6 ਮਹੀਨੇ ਪਹਿਲਾਂ ਮੇਰੀ ਗੈਸਟ੍ਰਿਕ ਬਾਈਪਾਸ ਸਰਜਰੀ ਕਰਵਾਈ ਸੀਗੀ। ਅਸੀਂ ਇਹਨਾਂ ਦਾ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ। ਸਤਿ ਸ਼੍ਰੀ ਅਕਾਲ ਜੀ। ਅੰਕਲ ਜੀ, ਤੁਹਾਡੀ ਉਮਰ ਕਿੰਨੀ ਹੈ? 60 ਸਾਲ ਦੀ। ਅੱਛਾ ਜੀ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਪਿੰਡ ਤਲਵੰਡੀ ਡੋਗਰਾ, ਜ਼ਿਲ੍ਹਾ ਅੰਮ੍ਰਿਤਸਰ। ਅੱਛਾ ਜੀ। ਤੁਸੀਂ ਕੀ ਕਰਦੇ ਹੋ? ਟਰੈਕਟਰ ਮਕੈਨਿਕ ਹਾਂ, ਵਰਕਸ਼ਾਪ ਆਪਣੀ ਦੁਕਾਨ ਹੈ, ਵਾਹੀ ਵੀ ਕਰਦੇ ਹਾਂ। ਅੱਛਾ ਜੀ। ਤੁਸੀਂ 6 ਮਹੀਨੇ ਪਹਿਲਾਂ ਸਾਡੇ ਤੋਂ ਆਪਰੇਸ਼ਨ ਕਰਾਇਆ ਸੀਗਾ ਮਿਨੀ ਗੈਸਟ੍ਰਿਕ ਬਾਈਪਾਸ। ਤੁਹਾਡਾ ਵਜ਼ਨ ਕਿੰਨਾ ਸੀਗਾ ਉਸ ਟਾਈਮ? 1 ਕੁਇੰਟਲ 38 ਕਿਲੋ। 1 ਕੁਇੰਟਲ 38 ਕਿਲੋ। ਤੁਹਾਨੂੰ ਕੀ ਦਿੱਕਤਾਂ ਆ ਰਹੀਆਂ ਸੀਗੀਆਂ ਕਿ ਤੁਸੀਂ ਆਪਰੇਸ਼ਨ ਕਰਾਉਣ ਦਾ ਫੈਸਲਾ ਲਿਆ? ਪੈਰਾਂ ਨੂੰ ਭਾਲ ਪੈਣ ਲੱਗ ਪਈ, ਤੁਰਿਆ ਨਹੀਂ ਜਾਂਦਾ। ਅੱਛਾ ਜੀ। ਹੁਣ ਕਿੰਨਾ ਵਜ਼ਨ ਹੈਗਾ ਤੁਹਾਡਾ? ਹੁਣ 1 ਕੁਇੰਟਲ 2 ਕਿਲੋ। ਮਤਲਬ ਤੁਸੀਂ 36 ਕਿਲੋ ਘਟਾ ਲਿਆ ਹਾਂ। 6 ਮਹੀਨਿਆਂ ਵਿੱਚ। ਕਿੱਦਾਂ ਦਾ ਮਹਿਸੂਸ ਹੋ ਰਿਹਾ ਹੁਣ? ਠੀਕ ਹੈ ਹੁਣ ਤਾਂ ਸਭ ਤੋਂ ਉੱਠ ਪੈਂਦਾ ਬਹਿ ਬੂ ਕੇ ਨਾਲ ਹੋ ਗਏ ਲੈ ਕੇ ਔਖਾ। ਹੁਣ ਪਹਿਲੇ ਤੋਂ ਵਧੀਆ ਲੱਗ ਰਿਹਾ? ਤੁਸੀਂ ਆਪਣੇ ਸਾਰੇ ਕੰਮ ਕਰ ਰਹੇ ਹੋ ਆਪਣੇ ਆਪ? ਹਾਂ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ? ਨਹੀਂ ਕੋਈ ਦਿੱਕਤ ਨਹੀਂ, ਠੀਕ। ਬੜੇ ਸਾਰੇ ਲੋਕ ਜਿਹੜੇ ਹੈਗੇ ਆਪਰੇਸ਼ਨ ਤੋਂ ਡਰਦੇ ਹੈਗੇ ਆ। ਤੁਸੀਂ ਆਪਰੇਸ਼ਨ ਕਰਾਇਆ, ਤੁਸੀਂ ਛੋਟਾ ਜਿਹਾ ਮੈਸੇਜ ਦੋਗੇ ਲੋਕਾਂ ਨੂੰ ਕਿ ਆਪਰੇਸ਼ਨ ਕਰਾਉਣ ਦੇ ਫਾਇਦੇ ਹੈਗੇ ਕਿ ਨਹੀਂ? ਫਾਇਦੇ ਬਹੁਤ ਹੈ, ਜਾਨ ਜ਼ਰੂਰੀ ਹੈ। ਤੁਹਾਨੂੰ ਮਤਲਬ ਇੰਨਾ ਕੰਮ ਕਰਾ ਕੇ ਤੁਸੀਂ ਹੁਣ ਆਪਣੇ ਸਾਰੇ ਕੰਮ ਆਪਣੇ ਆਪ ਕਰ ਰਹੇ ਹੋ? ਹਾਂ। ਅੱਛਾ ਜੀ। ਤੁਹਾਡਾ ਜੰਮੂ ਹਸਪੀਟਲ ਦੇ ਨਾਲ ਐਕਸਪੀਰੀਅੰਸ ਕਿਦਾਂ ਦਾ ਰਿਹਾ? ਇੱਥੇ ਸਟਾਫ ਡਾਕਟਰ ਸਾਹਿਬ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਈ ਤੁਹਾਡੇ ਸਟੇ ਦੇ ਵਿੱਚ? ਕੋਈ ਦਿੱਕਤ ਨਹੀਂ, ਬਹੁਤ ਵਧੀਆ ਹੈ। ਬਹੁਤ ਵਧੀਆ। ਬੜੇ ਸਾਰੇ ਲੋਕੀ ਜਿਹੜੇ ਹੈਗੇ ਆਪਰੇਸ਼ਨ ਤੋਂ ਪਹਿਲਾਂ ਚਾਹੁੰਦੇ, ਜਿਹਨਾਂ ਲੋਕਾਂ ਨੇ ਆਪਰੇਸ਼ਨ ਕਰਾਇਆ ਉਹਨਾਂ ਨਾਲ ਗੱਲ ਕਰਕੇ ਆਉਣਾ ਚਾਹੁੰਦੇ। ਅਗਰ ਤੁਹਾਨੂੰ ਕੋਈ ਡਾਇਰੈਕਟਲੀ ਫੋਨ ਕਰਨਾ ਚਾਹੇ ਤਾਂ ਕਰ ਸਕਦਾ? ਕੋਈ ਗੱਲ ਨਹੀਂ। ਤੁਸੀਂ ਆਪਣਾ ਨੰਬਰ ਦੱਸ ਦਿਓਗੇ ਇੱਕ ਵਾਰੀ? 98 553 99 644। ਥੈਂਕ ਯੂ ਜੀ।